हाउ टू प्रिपेयर एनी क्यू कार्ड इन 1 मिनट। बहुत ਸਾਰੀਆਂ ਵੀਡੀਓਜ਼ ਤੁਸੀਂ YouTube ਦੇ ਉੱਪਰ ਦੇਖੇ ਹੋਣਗੇ ਕਿ ਕਿਊ ਕਾਰਡ ਨੂੰ ਕਿਸ ਤਰੀਕੇ ਨਾਲ 1 ਮਿੰਟ ਦੇ ਵਿੱਚ ਆਪਾਂ ਪ੍ਰਿਪੇਅਰ ਕਰ ਸਕਦੇ ਹਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਗੱਲ ਕਰਾਂਗਾ ਯੂਨੀਕ ਮੈਥਡ, ਜੋ ਬਹੁਤ ਘੱਟ ਸਟੂਡੈਂਟਸ ਨੂੰ ਪਤਾ ਹੈ ਔਰ ਬਹੁਤ ਸਾਰੇ ਟੀਚਰਸ ਇਸ ਚੀਜ਼ ਨੂੰ ਫੋਲੋ ਨਹੀਂ ਕਰਦੇ, ਜੋ ਕਿ ਮੇਰਾ ਇੱਕ ਯੂਨੀਕ ਮੈਥਡ ਹੈ। ਔਰ ਉਸ ਯੂਨੀਕ ਮੈਥਡ ਤੋਂ ਬਹੁਤ ਸਾਰੇ ਸਟੂਡੈਂਟਸ ਹੈ ਜਿਨ੍ਹਾਂ ਨੇ ਬੈਂਡ ਸਕੋਰ 5.5 ਤੋਂ 7.5 ਕੀਤਾ। Even मेरा एक स्टूडेंट है जिसका स्कोर सी 4.5 and after using this method he scored 7.5। So अगर तुसी भी बहुत आसान तरीके नाल और यूनिक मेथड ना तुसी क्यू कार्ड ने प्रिपेयर करना चाहते हो in 1 minute, so watch this video till then। Let's begin। IELTS speaking सब तो ज़्यादा इंपॉर्टेंट इस चीज़ दे विच अगर आप गल करिए कि IELTS speaking दे विच जो सब तो ज़्यादा स्टूडेंट्स नूं लगदा है कि क्यू कार्ड नूं बहुत ज़्यादा ट्रिकी डिफिकल्ट आई कैन से क्यू कार्ड ਨੂੰ ਬਹੁਤ ਜ਼ਿਆਦਾ ਡਿਫਿਕਲਟ ਮੰਨਦੇ ਆ। ਲੇਕਿਨ ਮੈਂ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਕਿ ਕਿਊ ਕਾਰਡ ਜੋ ਹੈ ਉਹ ਇੰਪੋਰਟੈਂਟ ਜ਼ਰੂਰੀ ਹੈ। ਆਈ ਅੰਡਰਸਟੈਂਡ ਦੈਟ ਕਿਉਂ ਇੰਪੋਰਟੈਂਟ ਹੈ, ਲੇਕਿਨ ਪਾਰਟ 1 ਅਗਰ ਆਪਾਂ ਗੱਲ ਕਰੀਏ ਆਈਲਟਸ ਸਪੀਕਿੰਗ ਦੀ, ਸੋ ਆਈਲਟਸ ਸਪੀਕਿੰਗ ਦੇ ਵਿੱਚ ਕਿੰਨੇ ਪਾਰਟਸ ਹੁੰਦੇ? ਨੰਬਰ 1 ਪਾਰਟ 0, ਨੰਬਰ 2 ਪਾਰਟ 1, ਨੰਬਰ 3 ਪਾਰਟ 2 ਐਂਡ ਨੰਬਰ 3 ਪਾਰਟ 3 ਐਂਡ ਨੈਕਸਟ ਇਜ਼ ਪਾਰਟ 4। ਪਾਰਟ 0 ਦੀ ਵੀ ਇਸ ਵੀਡੀਓ ਦੇ ਵਿੱਚ ਮੈਂ ਗੱਲ ਕਰੂੰਗਾ ਕਿ ਪਾਰਟ 0 ਕੀ ਹੁੰਦਾ ਹੈ। ਪਾਰਟ 1 ਜੋ ਕਿ ਸਭ ਤੋਂ ਜ਼ਿਆਦਾ ਸਟੂਡੈਂਟਸ ਨੂੰ ਪਤਾ ਹੁੰਦਾ ਹੈ ਕਿ ਯੈਸ ਇਟਸ ਇੰਟਰੋ ਕੁਐਸਚਨਸ, ਰਾਈਟ, ਕਿ ਪਾਰਟ 1 ਦੇ ਵਿੱਚ ਤੁਹਾਨੂੰ ਇੰਟਰੋ ਕੁਐਸਚਨਸ ਪੁੱਛੇ ਜਾਂਦੇ ਆ, ਫॉर ਐਗਜ਼ਾਮਪਲ ਅਬਾਊਟ what you like and what you dislike। part 2 that's about cue card, right? And part 3 we have that's follow-up questions, all right, follow-up questions। And part 4 when the exam is over and you're about to leave from there, okay? ਸੋ ਇਹਦੀ ਆਪਾਂ ਬਾਅਦ ਦੇ ਵਿੱਚ ਗੱਲ ਕਰਾਂਗੇ। ਪਾਰਟ 0 ਦੇ ਅਗਰ ਮੈਂ ਸਟਾਰਟਿੰਗ ਦੇ ਵਿੱਚ ਅਗਰ ਮੈਂ ਗੱਲ ਕਰਾਂ ਕਿਊ ਕਾਰਡ ਦੀ, ਮੈਂ ਗੱਲ ਵੀ ਕਰੂੰਗਾ ਕਿ ਕਿਊ ਕਾਰਡ ਨੂੰ ਤੁਸੀਂ ਕਿਸ ਤਰੀਕੇ ਨਾਲ ਪ੍ਰਿਪੇਅਰ ਕਰ ਸਕਦੇ ਹੋ ਇਨ 1 ਮਿੰਟ। ਕਿਉਂਕਿ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਕਿ ਜੋ ਮੈਂ ਸਟੂਡੈਂਟਸ ਨੂੰ ਦੇਖਿਆ ਕਿ ਸਭ ਤੋਂ ਜ਼ਿਆਦਾ ਸਟੂਡੈਂਟਸ ਕਿਊ ਕਾਰਡ ਨੂੰ ਜਦੋਂ 1 ਮਿੰਟ ਦੇ ਵਿੱਚ ਪ੍ਰਿਪੇਅਰ ਕਰਦੇ ਇਨ 1 ਮਿੰਟ, ਵਟ ਦੇ ਜਨਰਲੀ ਡੂ, ਅਕਸਰ ਸਟੂਡੈਂਟਸ ਮੈਂ ਇਹ ਕਰਦੇ ਦੇਖਿਆ ਕਿ ਲਾਈਕ ਦਿਸ ਨੋਟਬੁੱਕ ਦੇ ਉੱਪਰ ਪ੍ਰਿਪੇਅਰ ਕਰਨਾ ਹੁੰਦਾ। ਅਗਰ ਤੁਸੀਂ ਪਹਿਲਾਂ ਐਗਜ਼ਾਮ ਦੇ ਚੁੱਕੇ ਹੋ ਸੋ ਤੁਹਾਨੂੰ ਪਤਾ ਹੋਊਗਾ ਕਿ ਨੋਟਬੁੱਕ ਦੇ ਉੱਪਰ ਕਿਊ ਕਾਰਡ ਪ੍ਰਿਪੇਅਰ ਕਰਨਾ ਹੁੰਦਾ। ਇਟਸ ਲਾਈਕ ਅ ਨੋਟਪੈਡ, ਆਪਾਂ ਨੋਟਪੈਡ ਵੀ ਆਪਾਂ ਕਹਿ ਸਕਦੇ ਹਾਂ। ਬਹੁਤ ਸਾਰੇ ਸਟੂਡੈਂਟਸ ਅਕਸਰ ਕੀ ਕਰਦੇ ਹੈ, ਦੇ ਡੂ ਇਟ ਦਿਸ ਵੇ। So like this, ideas and all, let's say ਤੇ ਕੁਛ ਵੀ ਟੌਪਿਕ ਦਾ ਨਾਮ ਇੱਥੇ ਲਿਖ ਲਿਆ ਕਿ let's say it's about person, ਕੋਈ person ਤੋਂ ਰਿਲੇਟਡ ਕਿਊ ਕਾਰਡ ਹੋ ਸਕਦਾ ਹੈ। ਵੈਸੇ ਇੱਕ ਮੈਂ ਵੀਡੀਓ ਵੀ ਅਪਲੋਡ ਕੀਤਾ ਸੀ ਜਿਸ ਦੇ ਵਿੱਚ ਮੈਂ ਗੱਲ ਕੀਤੀ ਸੀ ਕਿ ਪਰਸਨ ਅਗਰ ਟਾਈਪ ਆ ਜੇ 7 to 8 ਟਾਈਪਸ ਨੇ ਜੋ ਅਕਸਰ ਰਿਪੀਟ ਹੁੰਦੀਆਂ ਰਹਿੰਦੀਆਂ ਕਿਊ ਕਾਰਡ ਦੀ ਕੈਟੇਗਰੀ। ਅਗਰ ਮੈਂ ਕਿਊ ਕਾਰਡ ਟਾਈਪ ਦੀ ਗੱਲ ਕਰਾਂ ਤਾਂ ਕਿਊ ਕਾਰਡ ਦੇ ਵਿੱਚ 7 to 8 ਟਾਈਪਸ ਨੇ, ਜਿਵੇਂ ਕਿ ਪਰਸਨ, ਲੈਟ ਮੀ ਰਾਈਟ ਹੇਅਰ, ਜਿਵੇਂ ਕਿ ਪਰਸਨ ਇੱਕ ਟਾਈਪ ਹੈ, ਇਸ ਦੀ ਮੈਂ ਆਲਰੇਡੀ ਇੱਕ ਵੀਡੀਓ ਅਪਲੋਡ ਕਰ ਚੁੱਕੇ ਹਾਂ, ਸੋ ਤੁਸੀਂ ਉਸ ਵੀਡੀਓ ਨੂੰ ਜ਼ਰੂਰ ਦੇਖਣਾ। ਪਰਸਨ ਇੱਕ ਟਾਈਪ ਹੈ ਨੰਬਰ 1। And then we have technology। क्यू कार्ड कोई टेक्नोलॉजी तो रिलेटेड हो सकता है। पर्सन टाइप तो मेरा मतलब ये है कि अगर तुहानू क्यू कार्ड पर्सन टाइप का आ गया, सो पर्सन टाइप दे विच कुछ इस तरीके की वोकैबुलरी तुसी जो एडवांस दे विच प्रिपेयर कर सकते हैं। फॉर एग्जाम्पल डाउन टू अर्थ, राइट, डाउन टू अर्थ। अगर पर्सन तो रिलेटेड क्यू कार्ड है वो पर्सन डाउन टू अर्थ है चाहे नहीं है, तुसी डाउन टू अर्थ करना ही करना है। उस तो इलावा तुसी उस पर्सन ਨੂੰ ਇਹ ਵੀ ਕਹਿ ਸਕਦੇ ਹੋ ਕਿ पर्सन बहुत ज़्यादा एक्टिव है। यू कैन ऑल्सो से फुल ऑफ बीन्स, कि वो पर्सन जो है फुल ऑफ बीन्स। फुल ऑफ बीन्स उस पर्सन ਨੂੰ बोलते हैं कि पर्सन बहुत ज़्यादा ही एक्टिव है, राइट। ਇਹ ਹੈ पर्सन टाइप। डिटेल ਦੇ ਵਿੱਚ ਮੈਂ पर्सन टाइप ਦੇ ਵਿੱਚ ਮੈਂ ਨਹੀਂ ਜਾਊਂਗਾ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਕਿਊ ਕਾਰਡ ਨੂੰ ਕਿਸ ਤਰੀਕੇ ਨਾਲ ਤੁਸੀਂ ਪ੍ਰਿਪੇਅਰ ਕਰ ਸਕਦੇ ਇਨ 1 ਮਿੰਟ। 1 ਮਿੰਟ ਦੇ ਵਿੱਚ ਬਹੁਤ ਆਸਾਨ ਤਰੀਕੇ ਨਾਲ ਕਿਊ ਕਾਰਡ ਨੂੰ ਕਿਸ ਤਰੀਕੇ ਨਾਲ ਤੁਸੀਂ ਪ੍ਰਿਪੇਅਰ ਕਰ ਸਕਦੇ ਹੋ। ਔਰ ਉਮੀਦ ਕਰਦਾ ਕਿ ਇਹ ਵੀਡੀਓ ਦੇਖਣ ਤੋਂ ਬਾਅਦ ਬਹੁਤ ਸਾਰੇ ਡਾਊਟਸ ਤੁਹਾਡੇ ਕਲੀਅਰ ਹੋ ਜਾਣਗੇ ਔਰ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਪਤਾ ਲੱਗ ਜਾਊਗਾ ਕਿਊ ਕਾਰਡ ਨੂੰ ਯੂਨੀਕ ਮੈਥਡ ਨਾਲ ਕਿਸ ਤਰੀਕੇ ਨਾਲ ਆਪਾਂ ਨੂੰ ਪ੍ਰਿਪੇਅਰ ਕਰਨਾ ਚਾਹੀਦਾ, so that you can get 7+ band score। and if you're aiming at 7, 8 or 9, so then watching this video can be definitely advantageous। let's watch this video further। okay, how to make notes, how to make notes 1 minute। when you are given 1 minute, ਜਦੋਂ ਤੁਹਾਨੂੰ 1 ਮਿੰਟ ਦਿੱਤਾ ਜਾਂਦਾ ਹੈ ਤਾਂ ਤੁਸੀਂ ਉਸ 1 ਮਿੰਟ ਦੌਰਾਨ ਕਿਸ ਤਰੀਕੇ ਨਾਲ ਪ੍ਰਿਪੇਅਰ ਕਰਨਾ ਹੈ, ਜੋ ਮੈਂ ਆਲਰੇਡੀ ਗੱਲ ਕਰ ਚੁੱਕਿਆ ਕਿ 1 ਮਿੰਟ ਦੇ ਵਿੱਚ ਇਸ ਤਰੀਕੇ ਨਾਲ ਸਰਕਲ ਬਣਾ ਕੇ ਕੁਝ ਐਸ ਆਈਡੀਆਜ਼ ਨੂੰ, you know, this is like I would say like traditional method, or I would say like it's a boring method, don't do it, right। even sometime it also happens। ਮੈਂ ਦੇਖਿਆ ਜੋ ਪ੍ਰੋ ਟਿਪ, here is a pro tip, ਅਕਸਰ ਮੈਂ ਆਪਣੀ ਵੀਡੀਓਜ਼ ਦੇ ਵਿੱਚ ਮੈਂ ਪ੍ਰੋ ਟਿਪ ਦੀ ਗੱਲ ਕਰਦਾ। ਪ੍ਰੋ ਟਿਪ ਦਾ ਮਤਲਬ ਹੁੰਦਾ ਕਿ ਇਹ ਬਹੁਤ ਜ਼ਿਆਦਾ ਯੂਜ਼ਫੁਲ ਹੈ, ਸੋ ਪਲੀਜ਼ ਫੋਲੋ ਦਿਸ if you are a serious candidate and aiming at 7+ band score। watching this video can definitely help you improve and definitely you can get 7+ band score। ਪ੍ਰੋ ਟਿਪ ਦੀ ਅਗਰ ਮੈਂ ਗੱਲ ਕਰਾਂ ਤਾਂ ਬਹੁਤ ਸਾਰੇ ਸਟੂਡੈਂਟਸ ਕੀ ਕਰਦੇ, ਲੈਟਸ ਸੇ ਕਿ ਇੱਥੇ ਪ੍ਰਿਪੇਅਰ ਕਰ ਲਿਆ 1 ਮਿੰਟ ਲਈ, ਉਸ ਤੋਂ ਬਾਅਦ ਕੀ ਕਰਦੇ ਜਦੋਂ ਸਪੀਕਿੰਗ ਹੁੰਦੀ ਹੈ, ਜਦੋਂ 1 ਮਿੰਟ ਲਈ ਪ੍ਰਿਪੇਅਰ ਕਰ ਲਿਆ ਉਸ ਤੋਂ ਬਾਅਦ ਜਦੋਂ ਕਿਊ ਕਾਰਡ ਬੋਲਣਾ ਹੁੰਦਾ
ਸੋ ਜੋ ਨੋਟਬੁੱਕ ਦੇ ਉੱਪਰ ਪ੍ਰਪੇਅਰ ਕੀਤਾ ਹੈ, ਫੋਰ ਐਗਜ਼ਾਮਪਲ ਇੱਥੇ ਮੈਂ ਪ੍ਰਪੇਅਰ ਕੀਤਾ ਕੁਝ ਪੁਆਇੰਟਸ 1 2 3 4 5 6 7 ਲਾਈਕ ਦਿਸ। ਸੋ ਹੁੰਦਾ ਕੀ ਹੈ ਕਿ ਬਹੁਤ ਸਾਰੇ ਸਟੂਡੈਂਟਸ ਜਿਹੜੇ ਹੈ ਉਹ ਫੋਲੋ ਕਰਦੇ ਮੱਕੜ PDF ਨੂੰ। ਆਈ ਐਮ ਸ਼ੋਰ ਦੈਟ ਐਵਰੀਬਡੀ ਹੈਜ਼ ਹਰਡ ਆਫ ਮੱਕੜ PDF, ਰਾਈਟ? ਮੱਕੜ PDF ਨੂੰ ਫੋਲੋ ਕਰਦੇ, ਔਰ ਮੱਕੜ PDF ਨੂੰ ਫੋਲੋ ਕਰਨ ਦਾ ਰੀਜ਼ਨ ਇਹ ਵੀ ਹੋ ਸਕਦਾ ਹੈ ਕਿ ਉਹਨਾਂ ਨੂੰ ਲੱਗਦਾ ਕਿ ਇਸ ਦੇ ਵਿੱਚ ਕਿਊ ਕਾਰਡ ਆਉਂਦਾ ਹੈ। I understand that yes, 60 to 70% that you might get topic out of Makkad PDF list, but yes, ਇਹ ਵੀ ਹੋ ਸਕਦਾ ਹੈ ਕਿ ਤੁਹਾਨੂੰ ਕਿਊ ਕਾਰਡ ਮੱਕੜ PDF ਦੇ ਵਿੱਚੋਂ ਨਾ ਪੁੱਛਿਆ ਜਾਵੇ, ਕੋਈ ਹੋਰ ਕਿਊ ਕਾਰਡ ਵੀ ਹੋ ਸਕਦਾ ਹੈ, ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਤੁਸੀਂ ਜਨਵਰੀ ਤੋਂ April 2023 ਕਿਊ ਕਾਰਡਸ ਨੂੰ ਪ੍ਰਪੇਅਰ ਕਰ ਰਹੇ ਹੋ ਸਕਦਾ ਹੈ ਕਿ September to December 2022 ਦੇ ਵਿੱਚੋਂ ਤੁਹਾਨੂੰ ਕਿਊ ਕਾਰਡ ਪੁੱਛਿਆ ਜਾ ਸਕਦਾ ਹੈ। ਈਵਨ ਦੇਰ ਆਰ ਚਾਂਸਿਸ May to August। ਕੋਈ ਮੈਨੂੰ ਲੱਗਦਾ ਦੁਨੀਆ ਦਾ ਕੋਈ ਦਾ ਟੀਚਰ ਹੈ ਜਾਂ ਕੋਈ ਪਰਸਨ ਹੈ ਜੋ ਤੁਹਾਨੂੰ ਗਾਰੰਟੀ ਕਰ ਸਕਦਾ ਕਿ ਇਹ ਕਿਊ ਕਾਰਡ ਸੀ ਆਉਣਗੇ। ਈਵਨ ਯੈਸ, you may watch some prediction videos on YouTube that okay, so this is my prediction। इवन मैं ਦੱਸਦਾ ਕਿ ਮੈਂ ਅਗਰ ਆਪਣੀ ਪ੍ਰੋਡਕਸ਼ਨ ਦੀ ਗੱਲ ਕਰਾਂ, ਅਗਰ ਆਈਲੈਟ ਸਪੀਕਿੰਗ ਦੀ, ਤਾਂ ਅੱਜ ਤੱਕ ਮੇਰੀ 90% ਮੇਰੇ ਜੋ ਆਨਲਾਈਨ ਜਾਂ ਆਫਲਾਈਨ ਵਾਲੇ ਜੋ ਸਟੂਡੈਂਟਸ ਹੈ ਦੇ ਨੋ ਇਟ ਵੈਰੀ ਵੈਲ ਕਿ ਮੈਂ ਜਿੰਨੀ ਵੀ ਪ੍ਰੋਡਕਸ਼ਨਸ ਅੱਜ ਤੱਕ ਕੀਤੀਆਂ 90% ਟਰੂ ਗਈਆਂ, ਲੇਕਿਨ ਮੈਂ YouTube ਦੇ ਉੱਪਰ ਕਦੇ ਉਸ ਤਰੀਕੇ ਦੀ ਪ੍ਰੋਡਕਸ਼ਨ ਕਰਨ ਦੀ ਕੋਸ਼ਿਸ਼ ਨਹੀਂ ਕਰਦਾ, ਬਿਕੋਜ਼ ਆਈ ਸਟਰੋਂਗਲੀ ਬਿਲੀਵ ਕਿ ਦੋ ਤਰੀਕੇ ਨਾਲ ਕੋਈ ਵੀ ਸਟੂਡੈਂਟ ਪ੍ਰਪੇਅਰ ਹੁੰਦਾ ਹੈ। ਨੰਬਰ 1 ਇਜ਼ ਕਿ ਤੁਸੀਂ ਪ੍ਰਪੇਅਰ ਕਰ ਸਕਦੇ ਹੋ ਦੈਟ ਯੈਸ ਕਿ ਇਹ ਐਕਸਪੈਕਟਡ ਟੌਪਿਕਸ ਨੇ, ਇਹ ਗੈਸ ਵਰਕ ਹੈ। ਫੋਰ ਐਗਜ਼ਾਮਪਲ ਮੱਕੜ PDF ਇਜ਼ ਵਾਟ, ਦੈਟਸ ਜਸਟ ਅ ਗੈਸ ਵਰਕ, ਓਕੇ? ਉਸ ਤੋਂ ਇਲਾਵਾ you should also prepare for a situation in case if you do not get the topic you have prepared from, then how to tackle that। So ਇਸ ਵੀਡੀਓ ਦੇ ਵਿੱਚ ਉਸ ਚੀਜ਼ ਦੀ ਮੈਂ ਗੱਲ ਕਰ ਰਿਹਾ ਕਿ ਕਿਊ ਕਾਰਡ ਨੂੰ ਕਿਸੇ ਵੀ ਕਿਊ ਕਾਰਡ ਨੂੰ ਤੁਸੀਂ ਕਿਵੇਂ ਟੈਕਲ ਕਰ ਸਕਦੇ ਹੋ ਔਰ ਪ੍ਰਪੇਅਰ ਕਿਵੇਂ ਕਰ ਸਕਦੇ ਹੋ with unique method। let's see this। ਸੋ ਪ੍ਰੋ ਟਿਪ ਦੇ ਉੱਤੇ ਮੈਂ ਗੱਲ ਕਰ ਰਿਹਾ ਸੀ, ਜੋ ਤੁਸੀਂ ਨੋਟਸ ਇੱਥੇ ਬਣਾਏ, ਸੋ ਹੁੰਦਾ ਕੀ ਹੈ ਕਿ ਸਟੂਡੈਂਟਸ see what you have prepared, so please, I would say please look at your notes. Look at your notes while speaking on the topic। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਕਿਊ ਕਾਰਡ ਨੂੰ ਸਟੂਡੈਂਟਸ ਪ੍ਰਪੇਅਰ ਤਾਂ ਕਰ ਲੈਂਦੇ ਨੋਟਬੁੱਕ ਦੇ ਉੱਪਰ, ਨੋਟਪੈਡ ਦੇ ਉੱਪਰ, ਜੋ ਐਗਜ਼ਾਮੀਨਰ ਤੁਹਾਨੂੰ ਦਿੰਦਾ ਹੈ 1 ਮਿੰਟ ਲਈ, ਲੇਕਿਨ ਉਸ ਤੋਂ ਬਾਅਦ ਕੀ ਹੁੰਦਾ, ਫੇਸ ਉੱਪਰ ਹੁੰਦਾ ਹੈ ਔਰ ਬਿਲਕੁਲ ਵੀ ਜੋ ਨੋਟਸ ਹੁੰਦੇ ਉਸ ਦੀ ਤਰਫ ਨਹੀਂ ਦੇਖਦੇ। ਸੋ ਇਹ ਵੀ ਇੱਕ ਬਹੁਤ ਸਿੰਪਲ ਤੇ ਆਸਾਨ ਤਰੀਕਾ ਐਗਜ਼ਾਮੀਨਰ ਲਈ ਇਹ ਸਮਝਣਾ, ਪੂਰੇ ਅੰਡਰਸਟੈਂਡ ਕਰਨਾ ਕਿ ਕਿਊ ਕਾਰਡ ਤੁਸੀਂ ਐਡਵਾਂਸ ਦੇ ਵਿੱਚ ਪ੍ਰਪੇਅਰ ਕਰ ਰੱਖਿਆ, ਜੋ ਨੋਟਸ ਤੁਸੀਂ ਬਣਾਏ ਆ ਉਹਨਾਂ ਕੀ ਚਾਹੀਦਾ ਕਿ ਤੁਸੀਂ ਥੋੜ੍ਹਾ ਬਹੁਤ ਤੁਸੀਂ ਆਪਣੇ ਨੋਟਬੁੱਕ ਦੀ ਤਰਫ ਦੇਖੋ, ਨੋਟਸ ਦੀ ਤਰਫ ਦੇਖੋ। ਫੋਰ ਐਗਜ਼ਾਮਪਲ ਅਗਰ ਮੈਂ ਬੋਲਾਂ ਵੀ okay, and now I'm going to talk about that, okay, so when did this happen, I'm not entirely sure ਕਿ ਕਦੋਂ ਹੋਇਆ like that। ਸੋ ਥੋੜ੍ਹਾ ਬਹੁਤ ਨੋਟਸ ਨੂੰ ਦੇਖੋ, ਥੋੜ੍ਹਾ ਬਹੁਤ ਤੁਸੀਂ ਐਗਜ਼ਾਮ ਨੂੰ ਦੇਖੋ, ਕਿਉਂਕਿ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਕਿ ਆਈ ਕੰਟੈਕਟ ਆਈਲੈਟ ਸਪੀਕਿੰਗ ਐਗਜ਼ਾਮ ਦੇ ਵਿੱਚ ਇੰਪੋਰਟੈਂਟ ਨਹੀਂ ਹੈ। ਇਟ ਇਜ਼ ਅ ਟੈਸਟ ਆਫ ਯੂਰ ਲੈਂਗੁਏਜ, ਇਟ ਇਜ਼ ਨਾਟ ਅ ਟੈਸਟ ਆਫ ਯੂਰ ਆਈ ਕੰਟੈਕਟ। ਤੁਸੀਂ ਆਈ ਕੰਟੈਕਟ ਬਣਾ ਕੇ ਤੁਸੀਂ ਹੀ ਬੋਲਣਾ ਹੈ। ਹੋ ਸਕਦਾ ਕਿ ਤੁਹਾਡੀ ਜੋ ਸਪੀਕਿੰਗ ਹੈ ਉਹ ਵੀਡੀਓ ਕਾਲ 'ਤੇ ਹੋਵੇ ਜਾਂ ਫਿਰ ਇਨ ਪਰਸਨ ਵੀ ਹੋ ਸਕਦੀ ਹੈ। ਸੋ ਇਟਸ ਅ ਪ੍ਰੋ ਟਿਪ, ਮੇਕ ਸ਼ੋਰ ਅਗਰ ਤੁਸੀਂ ਨੋਟਸ ਬਣਾਏ ਆ, ਸੋ ਨੋਟਸ ਬਣਾ ਕੇ ਥੋੜ੍ਹੇ ਬਹੁਤ ਨੋਟਸ ਨੂੰ ਤੁਸੀਂ ਦੇਖੋ। 60% ਤੁਸੀਂ ਨੋਟਸ ਨੂੰ ਤੁਹਾਨੂੰ ਦੇਖਣਾ ਚਾਹੀਦਾ 60%, and I would say 40% ਤੁਸੀਂ eye contact you can make 40% or maybe like let's say 35% eye contact, right? So ਮੇਰੇ ਅਕੋਰਡਿੰਗ ਇਸ ਚੀਜ਼ ਨੂੰ ਦਿਮਾਗ ਦੇ ਵਿੱਚ ਰੱਖਣਾ ਚਾਹੀਦਾ। ਇਟਸ ਅ ਪ੍ਰੋ ਟਿਪ। ਹੁਣ ਗੱਲ ਕਰਦੇ ਹਾਂ ਕਿ ਨੋਟਸ ਕਿਵੇਂ ਬਣਾਉਣੇ ਆ। ਸਭ ਤੋਂ ਪਹਿਲਾਂ ਯੂਨੀਕ ਮੈਥਡ ਦੀ ਅਗਰ ਮੈਂ ਗੱਲ ਕਰਾਂ, ਯੂਨੀਕ ਮੈਥਡ, ਮੇਕ ਸ਼ੋਰ ਦੈਟ ਯੂ ਮੇਕ ਨੋਟਸ। ਯੂਨੀਕ ਮੈਥਡ ਦੇ ਤੁਸੀਂ ਨੋਟਸ ਜ਼ਰੂਰ ਬਣਾਓ। ਯੂਨੀਕ ਮੈਥਡ ਦੇ ਨੋਟਸ ਬਣਾਉਣ ਦਾ ਰੀਜ਼ਨ ਇਹ ਹੈ ਕਿ ਇਹ ਜੋ ਮੈਂ ਤੁਹਾਨੂੰ ਸਮਝਾ ਰਿਹਾ, ਪਲੀਜ਼ ਇਸ ਨੂੰ ਸਿਰਫ ਵੀਡੀਓ ਨਾ ਸਮਝਣਾ, ਬਿਕੋਜ਼ ਇਹ ਮੈਂ ਵੀਡੀਓ ਆਪਣੇ ਪਿਛਲੇ 18 ਸਾਲਾਂ ਦੇ ਐਕਸਪੀਰੀਅੰਸ ਤੋਂ ਬਣਾ ਰਿਹਾ ਕਿ ਇਹ ਜੋ ਤੁਹਾਨੂੰ ਮੈਂ ਅੱਜ ਸਮਝਾ ਰਿਹਾ ਇਹ ਮੈਂ ਆਪਣੀ ਪ੍ਰੀਮੀਅਮ ਕਲਾਸਿਸ ਜਾਂ ਮੈਂ ਪੇਡ ਕਲਾਸਿਸ ਕਹਿ ਸਕਦਾ ਆਨਲਾਈਨ ਜਾਂ ਆਫਲਾਈਨ, ਜਾਂ ਫਿਰ ਮੈਂ ਅਰੋਂ ਸਪੀਕਿੰਗ ਲਾਇਬ੍ਰੇਰੀ 7+ ਜੋ ਕਿ ਮੈਂ ਇੱਕ ਲਾਇਬ੍ਰੇਰੀ, ਇੱਕ ਮੈਂ ਆਪਣਾ ਕੋਰਸ ਬਣਾਇਆ ਜਿਸ ਦੇ ਅੰਦਰ ਬਹੁਤ ਸਾਰੀਆਂ ਇਸ ਤਰੀਕੇ ਦੀ ਵੀਡੀਓਜ਼ ਮੈਂ ਅਪਲੋਡ ਕਰ ਰੱਖੀਆਂ। 200 ਤੋਂ ਉੱਪਰ ਵੀਡੀਓਜ਼ ਨੇ। ਅਗਰ ਇਸ ਨਾਲ ਦੇ ਤੁਸੀਂ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਸੋ ਉਹਦੇ ਲਈ ਤੁਸੀਂ ਮੇਰੀ ਐਪਲੀਕੇਸ਼ਨ ਡਾਊਨਲੋਡ ਕਰ ਸਕਦੇ ਹੋ ਅਰਾਊਂਡ ਆਈਲੈਟਸ ਕਲਾਸਿਸ। ਅਗਰ ਤੁਹਾਡੇ ਕੋਲ ਐਂਡਰੋਇਡ ਫੋਨ ਹੈ, ਅਗਰ ਤੁਹਾਡੇ ਕੋਲ ਆਈਫੋਨ ਹੈ ਤਾਂ ਉਹਦੇ ਲਈ ਤੁਸੀਂ ਕਲਾਸ ਪਲੱਸ ਐਪਲੀਕੇਸ਼ਨ ਡਾਊਨਲੋਡ ਕਰੋ ਔਰ ORG ਕੋਡ ਤੁਸੀਂ ਐਂਟਰ ਕਰਨਾ ਉਹਦੇ ਵਿੱਚ JZQVW। ਇਹ ORG ਕੋਡ ਤੁਸੀਂ ਉਹਦੇ ਅੰਦਰ ਐਂਟਰ ਕਰੋਗੇ ਐਂਡ ਦੈਨ ਯੂ ਮਸਟ ਜੁਆਇਨ ਅਰੁਣ ਸਪੀਕਿੰਗ ਲਾਇਬ੍ਰੇਰੀ 7+। ਇਸ ਨਾਲ ਦੇ ਹੋਰ ਬਹੁਤ ਸਾਰੇ ਵੀਡੀਓਜ਼ ਔਰ ਮੈਂ ਹਰ ਵੀਕ ਮੈਂ ਅਪਡੇਟ ਕਰਦਾ ਰਹਿਣਾ। ਸੋ ਆਈ ਵੁੱਡ ਹਾਈਲੀ ਰეკਮੈਂਡ ਯੂ ਗਾਇਸ ਟੂ ਜੁਆਇਨ ਅਰੁਣ ਸਪੀਕਿੰਗ ਲਾਇਬ੍ਰੇਰੀ 7+ ਫॉर योर डिजायर्ड advanced goal। ਲੈਟਸ ਬਿਗਿਨ। ਯੂਨੀਕ ਮੈਥਡ ਦੀ ਅਗਰ ਆਪਾਂ ਗੱਲ ਕਰੀਏ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਨੰਬਰ 1 ਸਟੈਪ ਨੰਬਰ 1 ਰਿਐਕਸ਼ਨ। ਸਭ ਤੋਂ ਪਹਿਲੀ ਚੀਜ਼ ਆਉਂਦੀ ਹੈ ਜੀ ਰਿਐਕਸ਼ਨ ਔਨ ਦ ਟੌਪਿਕ। ਜੋ ਕਿਊ ਕਾਰਡ ਤੁਹਾਨੂੰ ਮਿਲਿਆ ਹੈ ਤੁਸੀਂ ਉਸ ਦੇ ਉੱਪਰ ਰਿਐਕਸ਼ਨ ਦੇਣਾ। ਰਿਐਕਸ਼ਨ ਆਈ ਮੀਨ ਟੂ ਸੇ ਕਿ ਟੌਪਿਕ ਸੀ ਹੀਅਰ, ਹੋ ਸਕਦਾ ਹੈ ਕਿ ਟੌਪਿਕ ਤੁਹਾਡਾ ਜੋ ਹੈ ਡਿਫਿਕਲਟ ਹੈ ਜਾਂ ਫਿਰ ਹੋ ਸਕਦਾ ਹੈ ਈਜ਼ੀ ਹੈ। ਸੋ ਆਈ ਵੁੱਡ ਸੇ ਸਭ ਤੋਂ ਪਹਿਲਾਂ ਆਪਣਾ ਆਏਗਾ ਰਿਐਕਸ਼ਨ। ਸੋ ਰਿਐਕਸ਼ਨ ਦੇ ਵਿੱਚ ਅਗਰ ਆਪਾਂ ਗੱਲ ਕਰੀਏ, ਸਭ ਤੋਂ ਪਹਿਲਾਂ ਡਿਫਿਕਲਟ ਹੋ ਸਕਦਾ ਹੈ ਕਿ ਤੁਸੀਂ ਉਹ ਕਿਊ ਕਾਰਡ ਪਹਿਲੀ ਵਾਰ ਦੇਖਿਆ। ਸੋ ਯੂ ਕੈਨ ਸੇ
डिफिकल्ट रिएक्शन किस तरीके नाल देना, ਉਹਦੀਆਂ ਕਿਹੜੇ ਸੈਂਟੈਂਸਸ ਹੋ ਸਕਦੇ ਆ। ਬਹੁਤ ਸਾਰੇ ਇਸ ਤਰੀਕੇ ਦੇ ਸੈਂਟੈਂਸਸ ਨੇ, ਬਹੁਤ ਸਾਰੇ ਇਸ ਤਰੀਕੇ ਦੇ ਲਾਈਨਸ ਹੈਗੀਆਂ ਜੋ ਮੈਂ ਬਣਾਈਆਂ। ਫॉर एग्जांपल अगर ਤੁਹਾਨੂੰ ਲੱਗਦਾ ਹੈ ਕਿ टॉपिक डिफिकल्ट है, सो यू कैन से टू द एग्जामिनर it was quite tricky for me to think of dash। जो ध्यान ਨਾਲ देखना कि एक चीज़ जो मैं ਤੁਹਾਨੂੰ ਸਮਝਾਉਣਾ ਚਾਹੂੰਗਾ ਇੱਥੇ ਕਿ ਜੋ ਇੱਥੇ was ਲੱਗਿਆ ਹੋਇਆ ਹੈ, ਇਹ was ਲੱਗਣ ਦਾ ਕਾਰਨ ਇਹ ਹੈ ਕਿ ਜਦੋਂ ਤੁਹਾਨੂੰ 1 ਮਿੰਟ ਦਿੱਤਾ ਗਿਆ, when you were given 1 minute, so here you're saying to the examiner, ਇੱਥੇ ਤੁਸੀਂ examiner ਨੂੰ ਕਹਿ ਰਹੇ ਹੋ ਕਿ ਸਰ ਜਦੋਂ ਮੈਨੂੰ 1 ਮਿੰਟ ਦਿੱਤਾ, it was quite tricky, ਮੇਰੇ ਲਈ ਬਹੁਤ ਮੁਸ਼ਕਿਲ ਸੀ ਸਰ ਜਦੋਂ ਮੈਨੂੰ 1 ਮਿੰਟ ਦਿੱਤਾ, it was quite tricky, ਮੇਰੇ ਲਈ ਬਹੁਤ ਮੁਸ਼ਕਿਲ ਸੀ to think of dash, could be situation, person। so ਅੱਗੇ ਤੁਸੀਂ ਕਹਿ ਸਕਦੇ so I was struggling, so I was struggling to choose dash। ਹੋ ਸਕਦਾ ਹੈ ਕਿਸੇ ਸਿਚੁਏਸ਼ਨ ਦੇ ਉੱਪਰ ਕੀਵਰਡ ਹੋਵੇ, ਸੋ ਤੁਸੀਂ ਇੱਥੇ ਕਹਿ ਸਕਦੇ ਹੋ ਕਿ ਮੈਂ ਉਸ ਸਿਚੁਏਸ਼ਨ ਬਾਰੇ ਜਾਂ ਉਸ ਟਾਈਮ ਬਾਰੇ ਇੱਥੇ ਜੀ ਸੋਚ ਹੀ ਨਹੀਂ ਪਾ ਰਿਹਾ, ਸੋ ਟੂ ਚੂਜ਼ ਪਰਟੀਕੂਲਰ ਸਿਚੁਏਸ਼ਨ। ਔਰ ਪਰਸਨ ਦੀ ਵੀ ਗੱਲ ਹੋ ਸਕਦੀ ਹੈ, ਸੋ ਕੀਵਰਡ ਵਿੱਚ ਤੁਸੀਂ ਕਹਿ ਸਕਦੇ ਹੋ ਫॉर एग्जांपल ਇਟ ਵਾਸ ਕਿ ਕਿਸੇ ਐਸੇ ਪਰਸਨ ਦੀ ਗੱਲ ਕਰੋ ਜੋ ਕਿ ਅਨਯੂਜੂਅਲ ਡਰੈਸ ਵੇਅਰ ਕਰਦਾ ਹੋਵੇ, ਸੋ ਯੂ ਕੈਨ ਸੇ ਇਟ ਵਾਸ ਮਤਲਬ ਜਦੋਂ ਮੈਨੂੰ 1 ਮਿੰਟ ਦਿੱਤਾ ਗਿਆ ਸਰ, ਉਦੋਂ ਮੈਂ ਪ੍ਰਿਪੇਅਰ ਕਰ ਰਿਹਾ ਸੀ, ਉਦੋਂ ਮੇਰੇ ਲਈ ਬਹੁਤ ਮੁਸ਼ਕਿਲ ਸੀ। ਇਟ ਵਾਸ quite tricky for me, tricky ਦਾ ਮਤਲਬ ਹੁੰਦਾ difficult, right? tricky means difficult। advanced word है, ज़रूर यूज़ करना चाहिए था 7+ पेन स्कोर ਲਈ। it was quite tricky for me to think of कि सोचना of ABC person, of a person, you can say of a person। so I was struggling। ਹੁਣ ਇੱਥੇ ਧਿਆਨ ਨਾਲ ਦੇਖਣਾ ਕਿ ਜਿੱਥੇ ਮੈਂ I was struggling, ਇਹ ਕੀ ਚੀਜ਼ ਹੈ? I was struggling ਇੱਥੇ was, ਉਸ ਤੋਂ ਬਾਅਦ ਹੈ ING, ਇਹ ਪਾਰਟ ਹੈ ਜੀ GRA ਦਾ, grammatical range and accuracy। ਸੋ ਗ੍ਰਾਮਰ ਜੋ ਕਿ ਤੁਹਾਡੀ 25% ਹੈ, ਇਹ ਵੀ ਤੁਹਾਨੂੰ ਦਿਖਾਉਣ ਦੀ ਬਹੁਤ ਜ਼ਰੂਰਤ ਹੈ। ਸੋ ਗ੍ਰਾਮਰ ਜੋ 25% ਹੈ, ਮੇਕ ਸ਼ੋਰ ਦੈਟ ਯੂ ਫੋਕਸ ਔਨ ਸ਼ੋਇੰਗ ਅ ਵਾਈਡ ਰੇਂਜ ਆਫ ਗ੍ਰਾਮੈਟੀਕਲ ਸਟਰਕਚਰਸ ਇਨ ਆਰਡਰ ਟੂ ਗੈਟ ਹਾਈ ਗ੍ਰੇਡ ਇਨ ਦਿਸ ਕੈਟੇਗਰੀ, GR ਦੇ ਵਿੱਚੋਂ ਬੈਂਡ ਸਕੋਰ ਕਰਨ ਲਈ। ਸੋ ਆਈ ਵਾਸ ਸਟਰਗਲਿੰਗ, ਦੈਟ ਮੀਨਸ ਕਿ ਮੈਂ ਸਟਰਗਲ ਕਰ ਰਿਹਾ ਸੀ ਕਦੋਂ? ਜਦੋਂ ਮੈਨੂੰ 1 ਮਿੰਟ ਮੈਨੂੰ ਦਿੱਤਾ ਗਿਆ, ਠੀਕ ਹੈ। ਬਟ then I suddenly remembered, ਇੱਕਦਮ ਫਿਰ ਮੈਨੂੰ ਯਾਦ ਆਇਆ dash। so I've decided to talk about dash। suddenly remembered ਦੀ ਅਗਰ ਮੈਂ ਗੱਲ ਕਰਾਂ, so suddenly remembered ਤੋਂ ਮਤਲਬ ਮੇਰਾ ਇਹ ਹੈ ਕਿ suddenly remembered ਇੱਕ ਕੋਲੋਕੇਸ਼ਨ ਹੈ। suddenly remembered ਦਾ ਮਤਲਬ ਇਹ ਕਿ ਮੈਨੂੰ ਇੱਕਦਮ ਮੈਨੂੰ ਯਾਦ ਆਇਆ। so suddenly remembered, suddenly adverb ਹੈ, remembered past tense ਦੀ ਗੱਲ ਹੋ ਰਹੀ, ਇੱਕਦਮ ਮੈਨੂੰ ਯਾਦ ਆਇਆ, ਕੋਲੋਕੇਸ਼ਨ ਹੈ, ਇਸ ਨੂੰ ਕੋਲੋਕੇਸ਼ਨ ਕਹਿੰਦੇ ਆ। ਸੋ ਮੇਕ ਸ਼ੋਰ ਇਟਸ ਯੋਰ ਰਿਸਪੌਂਸਿਬਿਲਿਟੀ, ਇਟਸ ਯੋਰ ਜੌਬ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਕੋਲੋਕੇਸ਼ਨ ਜਿਹੜੀਆਂ ਹੁੰਦੀਆਂ ਉਹ ਕੀ ਚੀਜ਼ ਹੁੰਦੀ ਹੈ, ਕੋਲੋਕੇਸ਼ਨ ਕਿਉਂ ਇੰਪੋਰਟੈਂਟ ਹੈ। ਕੋਲੋਕੇਸ਼ਨ ਬਹੁਤ ਇੰਪੋਰਟੈਂਟ ਹੈ, ਔਰ ਕੋਲੋਕੇਸ਼ਨ ਜੋ ਪਾਰਟ ਹੈ ਉਹ ਹੈ ਤੁਹਾਡਾ LR ਦਾ ਪਾਰਟ। ਕੋਲੋਕੇਸ਼ਨ ਇਜ਼ ਅ ਪਾਰਟ ਆਫ LR, ਲੈਕਸੀਕਲ ਰਿਸੋਰਸ, ਫੁੱਲ ਫਾਰਮ ਦੀ ਲੈਕਸੀਕਲ ਰਿਸੋਰਸ ਹੈ ਜੋ ਕਿ 25% ਹੈ। ਬਹੁਤ ਡਿਟੇਲ ਦੇ ਵਿੱਚ ਮੈਂ ਜਾਣ ਦੀ ਕੋਸ਼ਿਸ਼ ਕਰ ਰਿਹਾ, ਔਰ ਮੈਂ ਕੋਸ਼ਿਸ਼ ਕਰੂੰਗਾ ਕਿ ਇਸ ਤਰੀਕੇ ਦੇ ਹੋਰ ਬਹੁਤ ਸਾਰੇ ਮੈਂ ਵੀਡੀਓਜ਼ ਤੁਹਾਡੇ ਲਈ ਮੈਂ ਲੈ ਕੇ ਆਵਾਂ। ਔਰ ਯੂਨੀਕ ਮੈਥਡ, ਇਹ ਪਾਰਟ 1 ਹੈ, ਬਹੁਤ ਜਲਦੀ ਇਹਦੇ ਮੈਂ ਪਾਰਟ 2, ਪਾਰਟ 3, ਪਾਰਟ 4, ਪਾਰਟ 5, ਜਦੋਂ ਤੱਕ ਤੁਹਾਡੇ ਇਹ ਮੈਨੂੰ ਕਮੈਂਟਸ ਨਹੀਂ ਆ ਜਾਂਦੇ ਕਿ ਸਰ ਨਾਓ ਆਈ ਕੈਨ ਟੈਕਲ ਐਨੀ ਸੌਰਟ ਆਫ ਪਾਰਟ ਐਂਡ ਆਈ ਐਮ ਪ੍ਰੀਟੀ ਮਚ ਕੌਨਫੀਡੈਂਟ ਦੈਟ ਯੈਸ ਆਈ ਕੈਨ ਗੈਟ 7+ ਪੈਨ ਸਕੋਰ। अगर तुम्हें ये वीडियो पसंद आई है, सो ये वीडियो अपने किसी एक दोस्त ना ज़रूर शेयर करना, बिकॉज शेयरिंग इज़ केयरिंग। थैंक यू सो मच, टेक केयर, बाय।